ਤੇਰੀ ਬਾਰ ਕਾ ਵਿੱਚੋਂ ਜਹਾ ਮਨ ਪਾਈ ਆਖਿਆ ਬੇਸ਼ੱਕ ਬੇਸ਼ੱਕ ਵਾਹਿਗੁਰੂ ਦਾ ਸ਼ਰੀਕ ਮੰਨਿਆ ਤੇਰੀ ਖੁਦਾ ਹੈ ਅੱਲਾਹ ਤਬਾਰਕ ਤਾਲਾ ਹਰ ਇਮਾਨ ਰੱਖਣੇ ਵਾਲੇ ਕੀ ਗੱਲ ਆਖਣਾ ਕਿ ਤੂੰ ਉਹ ਗੱਲ ਮੰਨ ਜਿਹੜੀ ਤੂੰ ਅੱਖੀ ਤੱਕੀ ਹੋਵੇ ਅਸਾਂ ਉਸਕੀ ਅੱਖੀ ਨਹੀਂ ਤੱਕਿਆ ਤੇ ਕਿਸ ਤਰ੍ਹਾਂ ਵਾਹਿਦ ਉਸਕੀ ਇੱਕ ਮੰਨੇ ਕਿੱਦਾਂ ਉਹ ਇਸ ਤਰ੍ਹਾਂ ਅਸਾਂ ਉਸਕੀ ਵਾਹਿਦ ਇੱਕ ਮੰਨਿਆ ਕਿ ਨਬੀ ਪਾਕ ਨੂੰ ਅੱਲਾਹ ਤਬਾਰਕ ਤਾਲਾ ਨੇ ਕਿਤਾਏ ਜ਼ਮੀਨ ਸੀ ਆਸ਼ਮੋ ਅੱਲਾਹ ਤੱਕ ਆਪਣੀ ਮੁਲਾਕਾਤ ਵਾਸਤੇ ਬਦਰੀ ਆਏ ਜਬਰਾਈਲ ਅਲੈਹਿਸ ਸਲਾਮ ਸਦਿਆ ਜਿਸ ਵਕਤ ਸਿਦਰਤੁਲ ਮੁੰਤਹਾ ਤੇ ਪਹੁੰਚੇ ਤੇ ਜਬਰਾਈਲ ਨੇ ਅਰਜ਼ ਕੀਤੀ ਐ ਨਬੀ ਅੱਲਾਹ ਮੇਰਾ ਇਹ ਮਕਾਮ ਜਿਹੜਾ ਵਾਅਦਾ ਇਸ ਦੀ ਅੱਗੇ ਮੈਂ ਨਾ ਦੇ ਸਕਦਾ ਹੈ ਮੇਰਾ ਅੱਗੇ ਜਾਣ ਨਾ ਕਿਆ ਤਰੀਕਾ ਉਹ ਸੀ ਜਬਰਾਈਲ ਦੱਸਿਆ ਕਿ ਤੁਸੀਂ ਜਾਣੋ ਤੇ ਤੁਸਾਂ ਰੱਬ ਜਾਣੋ ਉਹ ਤੁਸਾਂ ਆਪ ਬਦਮਾਸ਼ ਕਰ ਮੈਂ ਤੁਸਾਂ ਨਾਲ ਦੇਸੀ ਗੱਲਾਂ ਕਰਨਾ ਉਰਦੂ ਵਿੱਚ ਨਾ ਗੱਲਾਂ ਕਰਨਾ ਆਖਿਆ ਉਹ ਬੇਸ਼ੱਕ ਵਾਹਿਦ ਦਾ ਸ਼ਰੀਕ ਮੰਨਿਆ ਦੱਸਿਆ ਗਿਆ ਕਿ ਉਸਦਾ ਮਕਾਮ ਉੱਚਾ ਦੱਸਣ ਵਾਲਾ ਗਿਆ ਵਾਲਾ ਮਕਾਮ ਉੱਤੇ ਇਹ ਕਰ ਆਇਆ ਉਸਦਾ ਪੈਗਾਮ ਉੱਚਾ ਤੌਰਾਤ ਅੰਜੀਲ ਜ਼ਬੂਰ ਵੀ ਦੱਸ ਚੁੱਕੀਆਂ ਇਹਨਾਂ ਕਿਤਾਬਾਂ ਵੀ ਇਹਨਾਂ ਇਸ ਮਹਿਰਾਜ ਨੇ ਜਿਹੜੀ ਹਕੀਕਤ ਹੈ ਇਸਕੀ ਤਸਲੀਮ ਕੀਤਾ ਕਿ ਆਖਰ ਜ਼ਮਾਨ ਪੈਗੰਬਰ ਉਹ ਸੀ ਜਿਸਕੀ ਅੱਲਾਹ ਤਬਾਰਕ ਤਾਲਾ ਕੋਲ ਬੁਲਾ ਕੇ ਮੁਲਾਕਾਤ ਕਰ ਸੀ ਇਹ ਚਾਰ ਕਿਤਾਬਾਂ ਵੀ ਤਸਲੀਮ ਕਰਨੀਆਂ ਦੱਸ ਚੁੱਕੀਆਂ ਵਿੱਚ ਕੁਰਾਨ ਵੀ ਤੇਰਾ ਹੀ ਨਾਮ ਉੱਚਾ ਉਸ ਵਾਹਿਦ ਲਾ ਸ਼ਰੀਕ ਨੇ ਬਾਦ ਗਾਲ ਉਸ ਵਾਹਿਦ ਲਾ ਸ਼ਰੀਕ ਨੇ ਬਾਦ ਗਾਲ ਉਹ ਮੇਰੇ ਆਸਾਈ ਸਦਾ ਇਮਾਮ ਉੱਚਾ ਜਿਹੜਾ